ਸੱਸ ਮੇਰੀ ਦੇ ਮਾਤਾ ਨਿਕਲੀ ਨਿਕਲੀ ਮਾੜੀ ਮਾੜੀ, ਸੋਹਰਾ ਮੇਰਾ ਪੂਜਣ ਲੱਗਿਆ ਲੈ ਕੇ ਲਾਲ ਫੁਲਕਾਰੀ, ਜੋਤ ਜਗਾਉਂਦੇ ਨੇ ਦਾੜੀ ਫੂਕ ਲਈ ਸਾਰੀ, ਜੋਤ ਜਗਾਉਂਦੇ ਨੇ ਦਾੜੀ ਫੂਕ ਲਈ ਸਾਰੀ, ਚੰਨ ਵਰਗੀ ਪਰਛਾਈ ਮੇਰਾ ਵੀਰ ਵਿਆਹ ਕੇ ਲਿਆਇਆ, ਨੀ ਹੱਥੀ ਉਹਦੇ ਛਾਪਾ ਛੱਲੇ, ਹੱਥੀ ਉਹਦੇ ਛਾਪਾ ਛੱਲੇ, ਮੱਥੇ ਦਿਲ ਕੇ ਲਗਾਇਆ ਉੱਠੇ ਨੱਚ ਬਾਬੋ, ਦਿਨ ਸ਼ਗਨਾ ਦਾ ਆਇਆ ਉੱਠੇ ਨੱਚ ਬਾਬੋ, ਦਿਨ ਸ਼ਗਨਾ ਦਾ ਆਇਆ ਉੱਠੇ ਨੱਚ ਬਾਬੋ, ਰਾਤੀ ਘਰ ਆ ਪੜਦਾ ਲੈ ਮੁੰਡਿਆਂ ਦੀ ਟੋਲੀ, ਮੈਂ ਨਾ ਤੇਰੇ ਭਾਂਡੇ ਮਾਂਜਣੇ ਨਾ ਮੈਂ ਤੇਰੀ ਬੋਲੀ, ਤਾਈਓ ਸਿਰ ਚੜਿਆ ਤੇ ਮੈਂ ਨਾ ਬਰਾਬਰ ਬੋਲੀ, ਤਾਈਓ ਰਾਤੀ ਘਰ ਨੂੰ ਆਉਣਾ ਲੈ ਮੁੰਡਿਆਂ ਦੀ ਟੋਲੀ, ਤੂੰਓ ਮੇਰੇ ਭਾਂਡੇ ਮਾਂਜਣੇ ਤੂੰਓ ਮੇਰੀ ਬੋਲੀ, ਕਰ ਦੂੰ ਗਜ ਵਰਗੀ ਜੇ ਤੂੰ ਬਰਾਬਰ ਬੋਲੀ, ਕਰ ਦੂੰ ਗਜ ਵਰਗੀ ਜੇ ਤੂੰ ਬਰਾਬਰ ਬੋਲੀ, ਕਰ ਦੂੰ ਗਜ ਵਰਗੀ। ਵਾਢੀ ਪਿੱਛੋਂ ਤੂੜੀ ਸਾਂਭੀ ਦਾਣੇ ਪਾਏ ਪੜੋਲੇ, ਕਣਕ ਬਾਜਰਾ ਮੱਕੀ ਪਿਆਈ ਨਾਲ ਪਿਆਏ ਛੋਲੇ, ਮਾਂ ਆਪਣੀ ਨੂੰ ਕਹਿ ਸਰਦਾਰਾ ਹੁਣ ਨਾ ਬਰਾਬਰ ਬੋਲੇ, ਨੀ ਮੈਂ ਨੀ ਮੈਂ ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾ ਓਲੇ, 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 ਨੀ ਮੈਂ ਸੱਸ ਕੁੱਟਣੀ। ਆ ਪੈ ਨਾ ਸੰਦੂਕ, ਆ ਖੜੀ ਆ ਮੈਂ ਤੇ ਆ ਪਈ ਆ ਡਾਂਗ, ਕੁੱਟ ਕੇ ਵਿਖਾ ਸੱਸ ਨੂੰ, ਤੇਰੇ ਹਲਕ ਚ ਦਵਾਂ ਮੈਂ ਡੰਡਾ, ਆਖੇ ਮੈਂ ਸੱਸ ਕੁੱਟਣੀ, ਕੁੱਟ ਕੁੱਟ ਸੱਸ ਨੂੰ ਕੁੱਟ। ਅੱਜ ਤਾਂ ਪਹਿਲਾ ਦਿਨ ਸੀ, ਆਉਂਦੀ ਨਹੀਂ ਬੇਬੇ ਭੈਣ ਤੀ। ਜੀ ਮੇਰੀ ਮਾਂ ਨੇ ਸਮਝਾ ਕੇ ਭੇਜਿਆ ਸੀ ਕਿ ਸੱਸ ਦਾ ਅੱਖ ਕਦੇ ਨਹੀਂ ਮੋੜਨਾ। ਤੇਰੀ ਮਾਂ ਦੀ ਹੋਰ ਵੀ ਸਿੱਖਿਆ ਹੋਣੀ ਹੈ ਤੇ ਪਹਿਲੇ ਦਿਨ ਇਹ ਤੇ ਹੀ ਅਮਲ ਕਰਨਾ ਸੀ। ਹੈ ਐਡੀ ਕਾ ਡੈਂਟ ਕਿੱਡੇ ਪਾਏ। ਬਦਾਮ ਖਾ ਲੈ, ਖਾ ਲੈ, ਖਾ ਲੈ ਪੁੱਤ, ਖਾ ਲੈ। ਬਸ ਬੇਬੇ ਹੋਰ ਨੀ ਖਾਣੇ। ਪੁੱਤ ਤਕੜੀ ਹੋ,
ਬੇਬੇ ਤਗੜੀ ਹੋ ਕੇ ਕਿਹੜਾ ਮੈਂ ਜੰਗ ਲੜਨੀ ਹੈ? ਨਹੀਂ ਜੰਗ ਤੋਂ ਘੱਟ ਸੀ, ਜਿਹੜਾ ਕੰਮ ਤੂੰ ਕੀਤਾ ਮੈਂ ਹੁਣ ਤੱਕ ਨਹੀਂ ਕਰ ਸਕੀ। ਉਹ ਤਾਂ ਬੇਬੇ ਉਹੀਓ ਹੋ ਗਿਆ। ਉਹੀਓ ਕੀ ਹੋ ਗਿਆ? ਵਧੀਆ ਹੋ ਗਿਆ। ਤੂੰ ਬਗਿਆੜਨੀ ਹੈ ਬਗਿਆੜਨੀ, ਇਹਨਾਂ ਭੇਡਾਂ ਬੱਕਰੀਆਂ ਦੀ ਪਰਵਾਹ ਨਹੀਂ ਕਰਨੀ, ਮੈਂ ਤੇਰੇ ਨਾਲ ਹਾਂ। ਨਹੀਂ ਅੱਗੇ ਤਾਂ ਮੈਂ ਇਕੱਲੀ ਨਹੀਂ ਮਾਣ ਸੀ, ਹੁਣ ਆਪਾਂ ਦੋ ਜਣੀਆਂ ਹੋ ਗਈਆਂ। ਹਾਏ ਹਾਏ, ਬੱਕਰੇ ਵਾਂਗੂ ਢਾ ਕੇ ਕੁੱਟੀਆਂ ਨੇ ਬੇਬੇ ਜੀ। ਹਾਏ, ਸਾਰੇ ਪਿੰਡੇ 'ਚ ਸੋਜਾਂ ਪੈ ਗਈਆਂ। ਜੇ ਪਰਿੰਡਾਂ ਦੇ ਛੱਤੇ ਅਤੇ ਹਰਖੀ ਹੋਈ ਨੂੰਹ ਨੂੰ ਛੇੜੇਗੀ ਤਾਂ ਸੋਜਾ ਤਾਂ ਆਊਗਾ ਹੀ। ਕੀ ਲੋੜ ਸੀ ਤੈਨੂੰ ਪਹਿਲੇ ਦੇਣੀ ਪੰਗਾ ਲੈਣ ਦੀ? ਸੱਸ ਬਣਨ ਦਾ ਚਾਅ ਹੀ ਬਾਲਾ ਸੀ। ਫਿਰ ਲਾ ਤਾ ਨਾ ਅਗਲੀ ਨੇ ਸੱਪ ਦੀ ਕੰਜ ਵਾਂਗੂ। ਨੀ ਕਮਲੀਏ, ਜੇ ਡੰਗਰ ਵੱਛਾ ਵੀ ਲਿਆਈਏ ਉਹਨੂੰ ਵੀ 4 ਦਿਨ ਪਚਕਾਰ ਕੇ ਰੱਖਣਾ ਪੈਂਦਾ। ਮੈਂ ਤਾਂ ਦਾਬਾ ਮਾਰਨ ਲੱਗੀ ਸਾਂ, ਜੈ ਵੱਡੀ ਦੀ ਨੇ ਮੈਨੂੰ ਹੀ ਦੱਬ ਲਿਆ, ਦਾਜ ਵੀ ਨਹੀਂ ਲਿਆ, ਮੁੰਡਾ ਵੀ ਹੱਥੋਂ ਗਵਾ ਲਿਆ। ਚੱਲ ਕੋਈ ਨੀ, ਡੁੱਲੇ ਵੇਰਾਂ ਦਾ ਅਜੇ ਕੁਛ ਨਹੀਂ ਵਿਗੜਿਆ, ਮੇਰੀ ਮਨ ਤਾਂ ਦੂਜਾ ਮੁੰਡਾ ਵੀ ਮਗਰੀ ਵਿਆਹ ਲਾ। ਬੇਬੇ ਤੇਰੇ ਪੈਰ ਕਿੱਥੇ ਨੇ? ਚੱਲ ਰਹਿਣ ਦੇ ਪੁੱਤ, ਪੈਰੀ ਹੱਥ ਲਾਉਣ ਨੂੰ। ਪੈਰ ਹੀ ਨਹੀਂ ਸੀ ਪੈਣਾ, ਪੈਰਾਂ ਤੋਂ ਫੜ ਕੇ ਪਲਟਾਉਣੀ ਆ। ਕਿਉਂ, ਮੈਂ ਕੀ ਕਰਤਾ? ਪਹਿਲੀ ਨੇ ਭੰਬੂ ਤਾਰੇ ਵਿਖਾਤੇ, ਦੂਜੀ ਪਤਾ ਨਹੀਂ ਕੀ ਚੰਦ ਚਾੜੂਗੀ। ਮੈਂ ਤਾਂ ਸੱਸ ਤੋਂ ਤੰਗ ਸੀ, ਉੱਤੋਂ ਨੌਂ ਨੇ ਆ ਕੇ ਦੁਖੀ ਕਰਤਾ। ਮੈਨੂੰ ਪਤਾ ਹੈ ਤੇਰੀ ਸੱਸ ਦਾ, ਤੂੰ ਆਪਦੀ ਸੱਸ ਤੋਂ ਡਰਦੀ ਬਹੁਤ ਹੈ। ਮੈਂ ਸੱਸ ਤੋਂ ਨਹੀਂ, ਉਹਦੇ ਕੋਠੇ ਚੜ੍ਹਨ ਤੋਂ ਡਰਦੀ ਹਾਂ। ਤੇ ਫਿਰ ਤੇਰੇ ਕੀ ਗੋਡੇ ਟੁੱਟੇ ਹੈ? ਭਗਵਾਨ ਨੇ ਚੁੱਪ ਕਰਕੇ ਥੱਲੇ ਆ ਜਾ ਕਿ ਮੈਂ ਆਵਾਂ ਉੱਤੇ। ਭਾਵੇਂ ਆ ਜਾ ਪਰ ਮੈਨੂੰ ਨਹੀਂ ਥੱਲੇ ਲਾ ਸਕਦਾ। ਉਹ ਲਾਉਣ ਨਹੀਂ ਆਉਂਦਾ, ਧੱਕਾ ਦਊ ਉੱਤੇ ਆ ਕੇ। ਕਿਉਂ, ਕੋਠੇ ਤੇ ਚੜ ਕੇ ਤਮਾਸ਼ਾ ਦਿਖਾਉਣੀ ਆ ਲੋਕਾਂ ਨੂੰ? ਮੈਂ ਕੋਠੇ ਤੇ ਚੜ ਕੇ ਤਮਾਸ਼ਾ ਵਿਖਾਉਣੀ ਆ ਤੇ ਤੂੰ ਉੱਤੇ ਖੜਾ ਲਾਉਣ ਚੜਦੀ ਸਾਂ? ਵੱਡੀ ਰਣਜੀਤ ਬਾਵਾ, ਹੈ ਅਜੇ ਨੂੰ ਮਾਫ ਕਰਦਾ, ਇਹ ਤੇ ਕੱਲ ਨੂੰ ਗਲੀਆਂ ਕਰੂ ਮੇਰੇ ਸਿਰ 'ਚ। ਉਹ ਬੇਬੇ, ਉਹ ਮੇਰਾ ਨਵਾਂ ਨਵਾਂ ਵਿਆਹ ਹੋਇਆ, ਮੈਨੂੰ ਚਾਹ ਚੜਿਆ ਰਹਿੰਦੇ ਤਾਂ ਨਾ ਚੜਾ ਮੈਨੂੰ। ਹੱਥ ਜੋੜੇ ਤੇਰੇ ਅੱਗੇ, ਮੁੱਦਾ ਦੱਸ, ਮੰਗ ਕੀ ਹੈ ਤੇਰੀ? ਇਹਨੂੰ ਕਹਿ ਮੇਰੇ ਤੋਂ ਮਾਫੀ ਮੰਗੇ, ਨਹੀਂ ਤੇ ਮੈਂ ਤੇ ਆ ਗਈ। ਉਹ ਬੇਬੇ ਪਹਿਲਾਂ ਮੇਰਾ ਫੈਸਲਾ ਕਰਾ ਜਾ, ਫਿਰ ਭਾਵੇਂ ਬੁਰਜ ਖਲੀਫੇ ਤੋਂ ਚੜ ਕੇ ਛਾਲ ਮਾਰਦੀ। ਇੱਕ ਤਾਂ ਮੈਨੂੰ ਤੁਹਾਡੇ ਟੱਬਰ ਦੀ ਸਮਝ ਨਹੀਂ ਆਉਂਦੀ ਯਾਰ, ਜਿਹੜਾ ਵੀ ਰੁਸਦਾ ਉੱਤੇ ਨੂੰ ਚੜ ਜਾਂਦਾ, ਪਤਾ ਨਹੀਂ ਉੱਤੇ ਕਿੱਥੋਂ ਨੂੰ ਜਮਦੂਤ ਲੋਕਲ ਪੈਂਦੇ ਨੇ। ਮੇਰੀ ਗੱਲ ਸੁਣ ਲਓ, ਜੇ ਮੇਰੀ ਮੰਮੀ ਨੂੰ ਕੁਝ ਹੋ ਗਿਆ ਨਾ ਮੈਂ ਤੁਹਾਨੂੰ ਛੱਡਣਾ। ਇਹੀ ਤਾਂ ਮੈਂ ਕਹਿੰਦਾ ਵੀ ਮੈਨੂੰ ਨਾ ਛੱਡ, ਚੱਲ ਆਪਾਂ ਪਿੰਡ ਚੱਲੀਏ, ਚੱਲ ਮੇਰੇ ਨਾਲ। ਮੰਮੀ ਤੂੰ ਥੱਲੇ ਆ ਜਾ, ਤੈਨੂੰ ਦਵਾਈ ਦਵਾ ਲਿਆਉਣੇ ਆ। ਦਵਾਈ ਨਹੀਂ ਚਾਹੀਦੀ, ਮੈਨੂੰ ਮਾਫੀ ਚਾਹੀਦੀ ਆ। ਉਹ ਮਾਤਾ ਤੂੰ ਦਵਾਈ ਲਾ ਲਾ, ਮਾਫੀ ਗਿਰਗੜ ਕੇ ਸੱਟ ਤੇ ਲਾਉਣੀ ਆ। ਆ ਰਿਹਾ ਥੱਲੇ ਆ ਰਿਹਾ। ਜਿੰਨਾ ਚਿਰ ਮਾਫੀ ਨਹੀਂ ਨਾ ਮੰਗਦੀ ਮੈਂ ਨਹੀਂ ਥੱਲੇ ਆਉਂਦੀ। ਮੰਗ ਲੈ ਮਾਫੀ, ਮਾਫ ਕਰ ਦੇ। ਕਰਦੀ ਤੈਨੂੰ ਮੈਂ, ਮਾਫ ਤਾਂ ਕਰੂ ਜੇ ਕਰਦੇ ਸਾਰੇ ਕੰਮ ਤੂੰ ਕਰੇਗੀ ਤੇ। ਉਹ ਮਾਤਾ ਕਰਦੇਗੀ, ਇਹ ਤਾਂ ਗੁਆਂਢੀਆਂ ਦੇ ਵੀ ਕੰਮ ਕਰ ਦਿਆ ਕਰੂ ਸਾਰੇ। ਮੈਂ ਤੇਰੀ ਹੈਲਪ ਕਰਿਆ ਕਰਨੀ ਸਾਰੇ ਕੰਮ 'ਚ, ਤੂੰ ਕਿਹੜੇ ਇਕੱਲੀ ਨੇ ਕਰਿਆ ਕਰਨੇ ਕਿਤੇ? ਘੂਰਤੀ ਮੈਂ ਹੁਣ ਨਹੀਂ ਕੁਸਕਦੀ। ਫਿਰ ਠੀਕ ਆ, ਲਾਤੀ ਨਾ ਪਾਣੀ ਭਰਨ, ਐਂ ਦੱਬ ਕੇ ਰੱਖੀ ਆ ਗਈ ਜੇ ਮੈਂ। ਮੈਨੂੰ ਤਾਂ ਐਂ ਡਰ ਸੀ, ਇਹਦਾ ਤਾਂ ਪਤਾ ਨਹੀਂ 10 ਮਿੰਟ ਹੋਰ ਖੜੀ ਦੀ, ਛੱਜਾ ਜ਼ਰੂਰ ਡਿੱਗ ਪੈਣਾ। ਸ਼ੁਕਰ ਹੈ ਬੇਬੇ ਪੌੜੀਆਂ ਰਾਹੀਂ ਥੱਲੇ ਆ ਰਹੀ ਹੈ, ਜੇ ਕਿਤੇ ਸਿੱਧੀ ਥੱਲੇ ਆ ਜਾਂਦੀ ਨਾ ਇਹਦਾ ਤਾਂ ਮਲਬਾ ਇਕੱਠਾ ਕਰਨ ਨੂੰ ਵੀ 2 ਦਿਨ ਲੱਗ ਜਾਂਦੇ। ਕੀ ਗੱਲ, ਤੈਨੂੰ ਲੱਗਣੇ ਸੀ ਮੇਰੇ ਤੇ ਹੱਸਦੇ ਹੋ? ਚੰਗੇ ਰਹਿ ਗਏ ਤੁਸੀਂ ਜੋ ਵਕਤ ਨਾਲ ਤੁਰ ਗਏ, ਬੜਾ ਔਖਾ ਇੱਥੇ ਬੰਬਾਂ ਦੀਆਂ ਛਾਵਾਂ ਹੇਠ ਰਹਿਣਾ। ਕਿਉਂ ਬਾਪੂ, ਆਪਣੀ ਫੋਟੋ ਲਈ ਜਗ੍ਹਾ ਪਾ ਲਦਾ? ਕੋਈ ਨਾ, ਤੇਰੀ ਆਪਾਂ ਵੱਡੇ ਵਾਲੇ ਕਮਰੇ 'ਚ ਲਾ ਦੇਣੀ, ਵੱਡੀ ਕਰਕੇ ਫੋਟੋ। ਕਾਕਾ ਤੂੰ ਵੀ ਕਰ ਲਾ ਮਖੌਲਾ,
ਅਜੇ ਤੇਰਾ ਨਵਾਂ ਨਵਾਂ ਵਿਆਹ ਹੋਇਆ, ਕੁਝ ਸਾਲਾਂ ਨੂੰ ਤੂੰ ਵੀ ਇੱਥੇ ਖੜਾ ਹੋ ਕੇ ਕਹੇਗਾ ਕਿ ਬਾਪੂ ਬੜਾ ਔਖਾ ਬੰਬਾਂ ਦੀਆਂ ਛਾਵਾਂ ਹੇਠ ਰਹਿਣਾ। ਵੇਖੋ ਕੀ ਬਣਦਾ, ਲੈ ਤਾਂ ਆਇਆ ਆਪਾਂ ਵੀ ਐਟਮ ਬੰਬ ਵਿਆਹ ਕੇ ਆਪਣੇ ਵਾਲਾ। ਬਸ ਇੱਕ ਗੱਲ ਹੈ ਬਾਪੂ, ਸਾਰੀ ਜ਼ਿੰਦਗੀ ਨਾ ਮੇਰੀ ਮਾਤਾ ਹੀ ਨਹੀਂ ਤੇਤੋਂ ਕਾਬੂ ਹੋਈ। ਹਾਂ ਮੇਰੇ ਤੋਂ ਤਾਂ ਨਹੀਂ ਹੋਈ, ਪਰ ਤੂੰ ਤਾਂ ਮੇਰੀ ਨੂੰਹ ਨੂੰ ਆਉਂਦੇ ਕਾਬੂ ਕਰ ਲਿਆ। ਗੱਲ ਇੱਕ ਹੈ ਵੈਸੇ, ਮੇਰੀ ਮਾਂ ਨੇ ਨਾ ਤੇਰੀ ਮਾਂ ਦੀਆਂ ਛਾਲਾਂ ਚ ਕਰ ਰੱਖੀਆਂ। ਉਹ ਤੇਰੀ ਮਾਂ ਨੇ ਮੇਰੀ ਮਾਂ ਦੀਆਂ ਤੇ ਮੇਰੀ ਮਾਂ ਨੇ ਤੇਰੀ ਦਾਦੀ ਦੀਆਂ। ਓਏ ਇਹਨੂੰ ਸਸਾ ਤਾਂ ਹੁੰਦੀ ਇੱਕ ਦੂਜੇ ਦੀਆਂ ਛਾਲਾਂ ਚ ਕੌਣ ਨੂੰ ਨੇ।